ਸਤਿ ਸ੍ਰੀ ਅਕਾਲ ਵੇਖ ਰਹੇ ਹੋ ਤੁਸੀਂ ਜਸ ਟੀਵੀ ਮੈਂ ਹਾਂ ਨੀਲਮ ਸੈਣੀ ਹਾਜ਼ਰ ਹਾਂ ਲੈ ਕੇ ਪ੍ਰੋਗਰਾਮ ਗੱਲ ਕਰਨੀ ਬਣਦੀ ਹੈ ਗੱਲ ਮੇਰੇ ਨਾਲ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਅਰੁਣਦੀਪ ਅਰੁਣਦੀਪ ਸਵਾਗਤ ਹੈ ਤੁਹਾਡਾ ਧੰਨਵਾਦ ਨੀਲਮ ਅਰੁਣਦੀਪ ਅੱਜ ਅਸੀਂ ਗੱਲ ਕਰਾਂਗੇ ਸੁਖਬੀਰ ਬਾਦਲ ਦੀ ਜੋ ਕਿ ਡਾਕਟਰ ਬੀ ਆਰ ਅੰਬੇਡਕਰ ਦੀ 103ਵੀਂ ਜਯੰਤੀ ਦੇ ਮੌਕੇ ਤੇ ਜਲੰਧਰ ਪਹੁੰਚੇ ਵਿਰੋਧ ਇੱਕ ਵਾਰ ਫੇਰ ਹੋਇਆ ਕੱਲ ਦਮਦਮਾ ਸਾਹਿਬ ਵਿਖੇ ਉਹਨਾਂ ਦਾ ਵਿਰੋਧ ਹੋਇਆ ਅੱਜ ਜਲੰਧਰ ਵਿਖੇ ਵਿਰੋਧ ਹੋਇਆ ਪਰ ਐਲਾਨ ਬਹੁਤ ਵੱਡੇ ਵੱਡੇ ਕਰ ਗਏ ਸੁਖਬੀਰ ਬਾਦਲ खबर जो डिस्कस करांगे उदो उन्हां ऐलानां बारे असीं गल करांगे। आम आदमी पार्टी अपना सीएम कैंडिडेट इलेक्शन तो पहला ऐलान दूंगी। भगवंत मान ने कहा है कि पंजाब दा होऊंगा सीएम चेहरा ते पंजाबी होऊंगा। यह भी कहा है कि नवजोत सिंह सिद्धू जे पार्टी दे विच शामिल होंदे ने ते उन्हां दा स्वागत है। करोना लगातार वध रहा है, मुंबई दे विच लॉकडाउन लग चुका है, रात 8 बजे तो बाद उत्थे धारा 144 लागू कर दी गई है, सारी फिल्मां दी एड्स दी शॉर्ट फिल्म दी शूटिंग बंद कर दिता गया है, मॉल्स बंद कर दिते गए ने, सिर्फ जरूरी समानां दी दुकानां खोलण दी इजाजत उत्थे है। दूजे पासे जो कुंभ चल रहा है उस दे विच भी कुछ लोगों की कोरोना रिपोर्ट पॉजिटिव आई है, वह भी सवालों के घेरे च है। अरुणदीप सब तो पहला सियासी माहौल की गल करते हैं, पंजाब दे विच सियासी माहौल बहुत ज़्यादा पख्या होया है, रोज नवे नवे ऐलान हो रहे हैं, नवी नवी गल्लां सियासी आगू कह रहे हैं। सुखबीर बादल अज आए दुआबा दे विच, एक वड्डा ऐलान उन्होंने कर दिता कि जे उन्होंने सरकार आती है तो फिर जो डिप्टी सीएम होगा यानी कि उप मुख्यमंत्री वह दुआबे तो होगा तो दलित भाईचारे तो होगा। पहली गल इन इस रूप च भी समझण की लोड़ है भी मुख्यमंत्री वो आप होंगे, वड्डे बादल साहब हुण मतलब मान लिया भी उन्हें रिटायर हो गए ने, उप मुख्यमंत्री कोई दलित चेहरा होगा वो भी लगभग इस हिसाब ना उन्होंने फिक्स कर लिया, मतलब मान के चल रहे भी बादल साहब की सियासी पारी जिहड़ी आ हुण शुरू होने वाली है, सुखबीर बादल की जिहड़ी सियासी पारी आ उहदा आगाज हो चुका है, प्रकाश सिंह बादल दे सियासी युग दा जिहड़ा वह अंत हो चुका है, तो हुण जो कुछ भी हैगा आ वह सुखबीर बादल दे हत्थ आ, इह उन्होंने मैसेज देण दा एक कोशिश की आ। दुआबे दे विच दलित जिहड़ा वोट बैंक है, एक वड्डा दलित वोट बैंक हैगा जिहनूं खिच्चण दे लई उन्होंने ऐलान किया भी जे परमात्मा ने कृपा रखी या डॉक्टर बी आर अंबेडकर होरां दा जिहड़ा आशीर्वाद आ, जे उन्हां दी सरकार सत्ता दे विच आउंदी सरकार बणदी आ, जे उन्हां दी पार्टी सत्ता दे विच आउंदी आ तां दलित चेहरे नूं उप मुख्यमंत्री बनाउणगे। इह उन्होंने कल अज डॉक्टर बी आर अंबेडकर की 103वीं जयंती ते अंबेडकर चौक दे विच जो वह फुल मलावा पेंट करन आए सी अंबेडकर होरां दी प्रतिमा नूं तां उदों उन्होंने इस गल का ऐलान किया, इहदे अपने एक मायने कढे जा रहे ने। दूजा नाल ही उन्होंने ये भी ऐलान किया कि जे सरकार आऊगी अकालियां दी तां उहदे विच दुआबे दे विच एक डॉक्टर बी आर अंबेडकर होरां दे नां ते यूनिवर्सिटी बनाई जाऊगी। अरुणदीप इत्थे इक गल सब तो ज्यादा जो मजेदार इंटरेस्टिंग यह है कि डॉक्टर बी आर अंबेडकर दे नाम तो पहला इन्ना कुछ नहीं होया पर वह भी हुण शायद खुश हो रहे होने कि इकोदम कांग्रेस अपने बजट सैशन दे विच दुआबे दे विच डॉक्टर बी आर अंबेडकर का म्यूजियम बनाने की गल करती है, तो सुखबीर बादल आते हैं और कहते हैं कि तुहाडे नाम तो असी यूनिवर्सिटी बना देंगे। नावां दी जिहड़ी सियासत आ उहदे विच खास भाईचारे खुश करने दे लई कि इस भाईचारे बहुत प्रमोट कर रहे हैं, वो कोई भी भाईचारा हो सकता, दलित भाईचारा हो सकता, भगत भाईचारा हो सकता, जट कम्यूनिटी हो सकती, हिंदू कम्यूनिटी हो सकती, असल दे विच सियासतदान चाहे वह अकाली ने चाहे भाजपा ने चाहे कांग्रेसी ने चाहे आम आदमी पार्टी आ चाहे कामरेड ने, ये जो तो वोटां दा गुणा तकसीम करते हैं उदो ये नहीं करते भी किहड़े किन्ने पढ़े लिखे आ किन्ने घट पढ़े लिखे आ कित्थे किद्दां दा, ये देखते हैं भी इस पॉकेट दे विच जिहड़े ने वह जट कम्यूनिटी ज़्यादा रहिंदी, जट्टां दे विच आ जात वाले रहिंदे आ, गां अगे आ गूत वाले ज़्यादा रहिंदे आ, जे असी इस हलके दे विच जावांगे उत्थे दलित भाईचारा आ, दलितां दे विच आ वाली कम्यूनिटी ज़्यादा आ, जे असी इस बंदे नूं चेहरा बनावांगे अपना उम्मीदवार बनावांगे तो उन्हूं वध वोटां पै जाणगे, सो सारी गुणा तकसीम जिहड़ी जात दे आधार ते हुंदे कार्ड खेलण दी कोशिश बार बार कीती जांदी, धर्म दे आधार ते, जात दे आधार ते, गोत दे आधार ते, फिरके दे आधार ते, सो इह सारी सियासी गुणा तकसीम उसे च आउंदी, इसे करके इह नावां दी सियासत भी हुंदी है भी डॉक्टर बी आर अंबेडकर दे नां ते यूनिवर्सिटी बना देंगे, दलित चेहरे नूं उप मुख्यमंत्री बना देंगे, या असी मतलब एक स्कूल बना देंगे एक कॉलेज बना देंगे उहदा नां असी इहदे ते रख देंगे ते उहदा नां असी इहदे ते,
ਨਾਵਾਂ ਦੇ ਵਿੱਚ ਫਰਕ ਨਹੀਂ ਰੱਖਿਆ, ਨਾਵਾਂ ਦੇ ਵਿੱਚ ਕੁਛ ਨਹੀਂ ਰੱਖਿਆ, ਪਰ ਰੱਖਿਆ ਤਾਂ ਇਸ ਗੱਲ ਦੇ ਵਿੱਚ ਸਰਕਾਰਾਂ ਕਰਦੀਆਂ ਕੀ ਹੈ, ਭਾਵਨਾਵਾਂ ਦੀ ਸਿਆਸਤ ਹੋ ਰਹੀ ਹੈ ਜ਼ਿਆਦਾਤਰ। ਜੇ ਅਸੀਂ ਪਿਛਲੇ ਲੰਬੇ ਅਰਸੇ 'ਤੇ ਝਾਤ ਮਾਰ ਕੇ ਦੇਖੀਏ ਤਾਂ ਇਹ ਜਿਹੜੀ ਸਿਆਸਤ ਆ ਸਿਰਫ ਭਾਵਨਾਵਾਂ 'ਤੇ ਖੇਡੀ ਜਾ ਰਹੀ ਹੈ। ਸੁਖਬੀਰ ਬਾਦਲ ਨੇ ਕੁਛ ਵੀ ਨਵਾਂ ਨਹੀਂ ਕੀਤਾ, ਅੱਜ ਜਿਹੜਾ ਐਲਾਨ ਕਰਕੇ ਗਏ ਉਹਦੇ ਵਿੱਚ ਕੁਛ ਵੀ ਨਵਾਂ ਨਹੀਂ ਕੀਤਾ। ਇਹ ਕੁਛ ਤਾਂ ਪਹਿਲਾਂ ਵੀ ਕਰਦੇ ਸੀ। ਇੱਕ ਜੇ ਅਸੀਂ ਪਿੱਛੇ ਜਾਈਏ ਜਦੋਂ ਹਰੀਕੇ ਪੱਤਣ ਵਾਲਾ ਉਹਨਾਂ ਨੇ ਇੱਕ ਮਾਰਤੀ ਸੀ, ਕਹਿੰਦੇ ਵੀ ਫੜ ਮਾਰਤੀ ਸੀ, ਕਿਹਾ ਜਾਂਦਾ ਵੀ ਉਹਨਾਂ ਨੇ ਗੱਪ ਮਾਰਤੀ ਸੀ, ਸ਼ਾਇਦ ਇਸੇ ਕਰਕੇ ਸ਼ਾਇਦ ਉਹਨਾਂ ਨੂੰ ਬਹੁਤ ਸਾਰੇ ਲੋਕ ਗੱਪੀ ਵੀ ਕਹਿੰਦੇ ਨੇ, ਇੱਦਾਂ ਦਾ ਮਤਲਬ ਕਈ ਕੁਛ ਉਹਨਾਂ ਦੇ ਬਾਰੇ 'ਚ ਕਹਿੰਦੇ ਨੇ, ਹਾਲਾਂਕਿ ਅਸੀਂ ਇਹਨਾਂ ਗੱਲਾਂ 'ਚ ਯਕੀਨ ਨਹੀਂ ਰੱਖਦੇ। ਪਰ ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਪਾਣੀ ਦੀਆਂ ਬੱਸਾਂ ਅਸੀਂ ਚਲਾਵਾਂਗੇ ਪੰਜਾਬ, ਚਲਾ ਵੀ ਦਿੱਤੀ ਸੀ ਉਹਨਾਂ ਨੇ ਚਲਾਈ। ਪਰ ਨਵਜੋਤ ਸਿੰਘ ਸਿੱਧੂ ਹੋਰੀ ਜਦੋਂ ਆਪਦੇ ਆ ਸੱਤਾ ਦੇ ਵਿੱਚ, ਉਹ ਇਸ ਬੱਸ ਨੂੰ ਕੁੜਕਾ ਕਹਿੰਦੇ ਆ, ਖਟਾਰਾ ਕਹਿੰਦੇ ਆ। ਜਿਹੜੇ ਸੁਖਬੀਰ ਬਾਦਲ ਹੋਰਾਂ ਨੇ ਕਰੋੜਾਂ ਰੁਪਈਏ ਲਾਏ ਸੀ ਉਸ ਬੱਸ ਨੂੰ ਚਲਾਉਣ ਨੂੰ, ਪਾਣੀ ਵਾਲੀ ਬੱਸ ਲਈ, ਉਹ ਇਹਨਾਂ ਨੇ ਠੰਡੇ ਬਸਤੇ 'ਚ ਸਾਰਾ ਪ੍ਰੋਜੈਕਟ ਪਾ ਦਿੱਤਾ। ਸੋ ਇੱਦਾਂ ਦੇ ਕਈ ਪ੍ਰੋਜੈਕਟ ਜਿਹੜੇ ਅਕਾਲੀਆਂ ਨੇ ਐਲਾਨੇ ਸੀਗੇ ਤੇ ਉਹ ਇਹਨਾਂ ਨੇ ਮੁੜ ਕੇ ਆ ਕੇ ਸਾਰੇ ਠੰਡੇ ਬਸਤੇ 'ਚ ਪਾਤੇ। ਹੋ ਸਕਦਾ ਵੀ ਹੁਣ ਜਿਹੜੇ ਕਾਂਗਰਸ ਨੇ ਪ੍ਰੋਜੈਕਟ ਵਿੱਢਦੇ ਆ ਇਹ ਠੰਡੇ ਬਸਤੇ 'ਚ ਪਾ ਦੇਣ ਉਹਨਾਂ ਦੇ ਪ੍ਰੋਜੈਕਟ, ਤੇ ਜੇ ਮੁੜ ਕੇ ਜਦੋਂ ਕੋਈ ਅਗਲੇ ਆਏ ਤੇ ਕੀ ਸਰਕਾਰੀ ਧਨ ਦੀ ਇੱਦਾਂ ਹੀ ਬਰਬਾਦੀ ਹੁੰਦੀ ਰਹੂਗੀ ਵੀ ਉਹਨਾਂ ਨੂੰ ਉਹਨਾਂ ਦੀਆਂ ਨੀਤੀਆਂ ਨਹੀਂ ਪਸੰਦ, ਉਹਨਾਂ ਨੂੰ ਉਹਨਾਂ ਦੀਆਂ ਨੀਤੀਆਂ ਨਹੀਂ ਪਸੰਦ, ਉਹਨਾਂ ਨੂੰ ਉਹਨਾਂ ਦੇ ਨਾਂ ਨਹੀਂ ਪਸੰਦ ਆਉਂਦੇ, ਤੇ ਇਸ ਕਰਕੇ ਅਸੀਂ ਆਪਣੀ ਜਿਹੜੀ ਆ ਸਿਆਸੀ ਖੇਡ ਖੇਡਦੇ ਰਹੀਏ। ਸਵਾਲ ਇਹਦੇ ਵਿੱਚ ਇੱਕ ਗੱਲ ਹੋਰ ਵੀ ਆ, ਜੇ ਅਸੀਂ ਹੋਰ ਗੰਭੀਰਤਾ ਨਾਲ ਇਹਨੂੰ ਦੇਖੀਏ ਕਿ ਸਾਡੇ ਇੱਥੇ ਲੋਕਾਂ ਦੇ ਪੈਸੇ ਦੀ ਬਰਬਾਦੀ ਹੋ ਰਹੀ ਆ, ਇਸ ਗੱਲ ਨੂੰ ਕੋਈ ਨਹੀਂ ਧਿਆਨ ਦੇ ਰਿਹਾ, ਬਿਲਕੁਲ ਇਸ ਪਾਸੇ ਵੱਲ ਧਿਆਨ ਨਹੀਂ ਜਾ ਰਿਹਾ। ਧਿਆਨ ਜਾ ਰਿਹਾ ਆ ਕਿ ਮੈਂ ਆਪਣਾ ਨਾਂ ਵੱਡਾ ਕਿੱਦਾਂ ਕਰਨਾ, ਮੇਰੇ ਕੋਲ ਆਲੋਚਨਾ ਦਾ ਪੱਧਰ ਕੀ ਆ, ਮੈਂ ਉਹਨੂੰ ਕ੍ਰਿਟੀਸਾਈਜ਼ ਕਰਨਾ ਕਿ ਇਹਨਾਂ ਬਿੰਦੂਆਂ ਤੇ ਕ੍ਰਿਟੀਸਾਈਜ਼ ਕਰਨਾ ਨਾ, ਅਸੀਂ ਸਾਡੇ ਕੋਲ ਬਿੰਦੂਆਂ ਤੇ ਕ੍ਰਿਟੀਸਾਈਜ਼ ਕਰਨ ਦੀ ਬਜਾਏ ਅਸੀਂ ਤਾਂ ਸਿੱਧਾ ਹੀ ਕਰਦੇ ਫੁਕਰਾ ਆ, ਮਤਲਬ ਸਾਡੇ ਕੋਲ ਇੱਕ ਵੱਡੀ ਜਿਹੀ ਟਰਮ ਹੈ, ਪਰ ਇੰਨੇ ਨਾਲ ਗੱਲ ਨਹੀਂ ਖਤਮ ਹੋ ਜਾਂਦੀ। ਸਾਨੂੰ ਜਿੰਨੀ ਦੇਰ ਤੱਕ ਨੀਤੀਗਤ ਮਸਲ, ਇੱਕ ਇਹਦੀ ਐਗਜ਼ਾਮਪਲ ਆਪਾਂ ਕੇਰਲ ਦੀ ਇੱਥੇ ਉਦਾਹਰਣ ਦਿੱਤੀ ਜਾ ਸਕਦੀ ਆ। ਕੇਰਲ ਦੇ ਮੁੱਖ ਮੰਤਰੀ ਨੂੰ ਜਦੋਂ ਪੁੱਛਿਆ ਗਿਆ ਵੀ ਇਸ ਹਲਕੇ ਤੋਂ ਭਾਜਪਾ ਜਿੱਤੀ ਆ ਤੇ ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਕੀ ਕਰਨ ਦੀ ਲੋੜ ਹੈ, ਉਹਨਾਂ ਨੇ ਕਿਹਾ ਵੀ ਸਾਨੂੰ ਇਹ ਲੱਗਦਾ ਵੀ ਉਸ ਇਲਾਕੇ ਦੇ ਵਿੱਚ ਪੜ੍ਹਿਆ ਲਿਖਿਆ ਤਬਕਾ ਘੱਟ ਹੈ, ਜਾਗਰੂਕਤਾ ਘੱਟ ਹੈ, ਅਸੀਂ ਉਸ ਇਲਾਕੇ ਦੇ ਵਿੱਚ ਪੜ੍ਹਾਈ ਦਾ ਪੱਧਰ ਵਧਾਵਾਂਗੇ, ਉਸ ਇਲਾਕੇ ਦੇ ਵਿੱਚ ਅਸੀਂ ਪੜ੍ਹੇ ਲਿਖੇ ਲੋਕਾਂ ਦੀ ਐਜੂਕੇਸ਼ਨ ਤੇ ਕੰਮ ਕਰਾਂਗੇ ਤਾਂ ਕਿ ਲੋਕਾਂ ਨੂੰ ਕੁਛ ਚੀਜ਼ਾਂ ਦੀ ਸਮਝ ਆਵੇ। ਸੋ ਇੱਥੇ ਉਹਨਾਂ ਮਸਲਿਆਂ ਤੇ ਤਾਂ ਕੋਈ ਗੱਲ ਨਹੀਂ ਕਰਦਾ, ਇੱਥੇ ਸਾਰੀ ਭਾਵਨਾਵਾਂ ਦੀ ਸਿਆਸਤ ਕੀਤੀ ਜਾਂਦੀ ਹੈ, ਭਾਵਨਾਵਾਂ ਦੀ ਸਿਆਸਤ ਹੋਰ ਹੋ ਰਹੀ ਹੈ। ਆਮ ਆਦਮੀ ਪਾਰਟੀ ਪੰਜਾਬ ਦੇ ਲੋਕਾਂ ਦੀ ਨਹੀਂ, ਮੈਂ ਤੁਹਾਡੀ ਅਗਲੀ ਖਬਰ ਤੇ ਜਾਣ ਤੋਂ ਪਹਿਲਾਂ ਮੈਂ ਇਹ ਦੱਸ ਦਿੰਦਾ, ਇਸੇ ਫੰਕਸ਼ਨ ਦੇ ਵਿੱਚ ਸੁਖਬੀਰ ਬਾਦਲ ਦਾ ਵਿਰੋਧ ਹੋਇਆ, ਬਿਲਕੁਲ ਜ਼ੋਰਦਾਰ ਵਿਰੋਧ ਹੋਇਆ, ਤੇ ਉਹਦੇ ਵਿੱਚ ਜਿਹੜੀ ਆਪਾਂ ਕੱਲ ਵੀ ਕਹਿ ਰਹੇ ਸੀ ਵੀ ਲੋਕਾਂ ਦੇ ਵਿੱਚ ਇੱਕ ਭਾਵਨਾ ਆ ਕਿ ਅਕਾਲੀਆਂ ਨੇ ਕਿਸਾਨਾਂ ਦੇ ਨਾਲ ਧਰੋ ਕਮਾਇਆ, ਬਿਲਕੁਲ ਜਿੱਥੇ ਅੱਜ ਦੇ ਫੰਕਸ਼ਨ ਦੇ ਵਿੱਚ ਜਦੋਂ ਭਾਜਪਾ ਹੀ ਡਾਕਟਰ ਬੀ ਆਰ ਅੰਬੇਦਕਰ ਨੂੰ ਸ਼ਰਧਾ ਸੁਮਨ ਅਰਪਿਤ ਕਰਨ ਆਏ ਤਾਂ ਉਹਨਾਂ ਦਾ ਵਿਰੋਧ ਹੋਇਆ, ਬੜਾ ਜ਼ੋਰਦਾਰ ਵਿਰੋਧ ਹੋਇਆ ਉੱਥੇ ਲੋਕਾਂ ਜਿਹੜੇ ਹਾਜ਼ਰ ਲੋਕ ਸੀਗੇ, ਤੇ ਜਦੋਂ ਸੁਖਬੀਰ ਬਾਦਲ ਆਏ ਇਹਨਾਂ ਦਾ ਵੀ ਬੜਾ ਜ਼ੋਰਦਾਰ ਵਿਰੋਧ ਹੁੰਦਾ, ਤੇ ਲੋਕਾਂ ਨੇ ਮੀਡੀਆ ਨੂੰ ਇਹ ਗੱਲ ਕਹੀ ਕਿ ਜਦੋਂ ਕਾਲੇ ਕਾਨੂੰਨ ਬਣੇ ਭਾਜਪਾ ਦੇ ਨਾਲ ਅਕਾਲੀ ਦਲ ਨੇ ਵੀ ਉਨੇ ਹੀ ਦੋਸ਼ੀ ਨੇ, ਇਹ ਵੀ ਉੱਥੇ ਸਾਈਨ ਕਰਨ ਗਏ ਸੀ, ਇਹਨਾਂ ਨੇ ਵੀ ਉੱਥੇ ਸਾਈਨ ਕੀਤੇ ਆ। ਸੋ ਪੰਜਾਬ ਦੇ ਲੋਕਾਂ ਨੂੰ ਮਤਲਬ ਨਰਕ 'ਚ ਧੱਕਣ ਦੇ ਵਿੱਚ ਭਾਜਪਾ ਦੇ ਨਾਲ ਨਾਲ ਅਕਾਲੀ ਦਲ ਵੀ ਉਨੇ ਜ਼ਿੰਮੇਵਾਰ। ਸੋ ਇਹ ਜਿਹੜਾ ਗੁੱਸਾ ਆ ਲੋਕਾਂ ਦਾ, ਜੇ ਵੋਟਾਂ 'ਚ ਤਬਦੀਲ ਹੁੰਦਾ ਆ ਤੇ ਅਕਾਲੀ ਦਲ ਲਈ ਇਹ ਮੁਸ਼ਕਲ ਹੋ, ਬਿਲਕੁਲ ਅਕਾਲੀ ਦਲ ਲਈ ਮੁਸ਼ਕਲ ਹੋਵੇਗੀ। ਪਰ ਸੁਖਬੀਰ ਬਾਦਲ ਮੰਨਣ ਨੂੰ ਤਿਆਰ ਨਹੀਂ ਹੋ ਜਿਸ ਤਰੀਕੇ ਨਾਲ ਤਿਆਰੀ ਕਰ ਰਹੇ ਨੇ, ਤੇ ਵਿਰੋਧ ਤੋਂ ਬਾਅਦ ਵੀ ਮੀਡੀਆ ਦੇ ਸਾਹਮਣੇ ਕਿੰਨੇ ਕੌਨਫੀਡੈਂਸ ਨਾਲ ਆ ਕੇ ਕਹਿੰਦੇ ਨੇ ਕਿ ਲੋਕ ਜੋ ਹੈ ਉਹ ਕਾਂਗਰਸ ਤੋਂ ਪਰੇਸ਼ਾਨ ਨੇ, ਕਿਉਂਕਿ ਸਾਡੀ ਜੋ ਅਸੀਂ ਰੈਲੀਆਂ ਕਰ ਰਹੇ ਸੀ ਪੰਜਾਬ ਮੰਗ ਦਾ ਜਵਾਬ, ਉਸਦੇ ਵਿੱਚ ਲੋਕਾਂ ਦਾ ਠਾਠਾ ਮਾਰਦਾ ਇਕੱਠ ਆ ਰਿਹਾ ਸੀ, ਜੋ ਇਹ ਸਾਬਤ ਕਰਦਾ ਹੈ ਕਿ ਲੋਕ ਕੈਪਟਨ ਸਰਕਾਰ ਨਹੀਂ, ਹੁਣ ਉਹ ਸ਼੍ਰੋਮਣੀ ਅਕਾਲੀ ਦਲ ਲੋਕ ਚੀਕ ਚੀਕ ਕੇ ਚਾਹੁੰਦੇ ਨੇ। ਪਰ ਦੂਜੇ ਪਾਸੇ ਜਿੱਥੇ ਵੀ ਜਾਂਦੇ ਨੇ ਉਹ ਖੁਦ ਵਿਰੋਧ ਦਾ ਸ਼ਿਕਾਰ ਹੁੰਦੇ ਨੇ, ਲੋਕ ਉਹਨਾਂ ਨੂੰ ਵੀ ਵਿਰੋਧ ਕਰਦੇ ਨੇ, ਉਹਨਾਂ ਦੇ ਖਿਲਾਫ ਵੀ ਨਾਰੇਬਾਜ਼ੀ ਹੁੰਦੀ ਹੈ। ਬਿਲਕੁਲ ਨੀਲਮ, ਤੁਸੀਂ ਤੁਹਾਡੀ ਗੱਲ ਇਹ ਮਤਲਬ ਠੀਕ ਹੈ ਕਿ ਉਹ ਇਦਾਂ ਹੀ ਕਰਦੇ ਨੇ, ਆਤਮ ਵਿਸ਼ਵਾਸ ਆ ਜਾਂ ਅਤਿ ਆਤਮ ਵਿਸ਼ਵਾਸ ਆ, ਮਤਲਬ ਓਵਰ ਕੌਨਫੀਡੈਂਸ ਆ ਜਾਂ ਕੌਨਫੀਡੈਂਸ ਆ, ਇਹ ਤਾਂ ਸਮਾਂ ਦੱਸੂ। ਤੇ ਹੁਣ ਭਾਵਨਾਵਾਂ ਦੀ ਅਸੀਂ ਗੱਲ ਕਰ ਰਹੇ ਸੀ ਕਿ ਲੋਕਾਂ ਦੀ ਭਾਵਨਾਵਾਂ ਦੇ ਨਾਲ ਜੋ ਮੁੱਦੇ ਜੁੜੇ ਹੁੰਦੇ ਨੇ ਸਿਆਸਤ, ਉਹਨਾਂ ਨੂੰ ਲੈ ਕੇ ਹੁੰਦੀ ਹੈ। ਆਮ ਆਦਮੀ ਪਾਰਟੀ ਵੀ ਇਸੇ ਲਾਈਨ ਦੇ ਵਿੱਚ ਹੁਣ ਚੱਲ ਰਹੀ ਹੈ। ਕੱਲ ਭਗਵੰਤ ਮਾਨ ਨੇ ਕਿਹਾ
कि सीएम कैंडिडेट होऊंगा, इलेक्शन ते पहला ही ऐलानिया जाऊंगा, पंजाब दा होऊंगा ते पंजाबी होऊंगा। बिल्कुल, कल भगवंत मान होरी नरेंद्र सिंह शेरगिल दे फार्म हाउस ते रोपड़ दे विच पत्रकारां नाल जदों उन्होंने गलबात कीती ते उन्होंने सीएम दे सवाल ते पुछा गया ते उन्होंने आहे गल की जिहड़ी तुसीं दस्सी आ कि पंजाबी होगा, पंजाब च होगा ते वोटां तो पहला आम आदमी पार्टी जिहड़ी आ सीएम कैंडीडेट दे चेहरे दे नाल मैदान च आऊगी। नवजोत सिंह सिद्धू दे सवाल ते वी उन्होंने कहा वी जे ओ आउंदे ने ते उन्हां दा पार्टी च जोरदार स्वागत होगा, पर ਉਹ ਸੀਐਮ ਕੈਂਡੀਡੇਟ ਹੁੰਦੇ ਆ ਜਾਂ ਨਹੀਂ ਹੁੰਦੇ ਇਸ ਦੇ ਬਾਰੇ ਕੁਝ ਨਹੀਂ, ਇਹ ਪਾਰਟੀ ਫੈਸਲਾ, ਇਹ ਪਾਰਟੀ ਨੇ ਅੰਤਰਿਮ ਫੈਸਲਾ ਲੈਣਾ। ਸੋ ਉਹਨਾਂ ਦੇ ਨਾਲ ਪੰਜਾਬ ਮਾਮਲਿਆਂ ਦੇ ਇੰਚਾਰਜ ਜਰਨੈਲ ਸਿੰਘ ਸੀਗੇ, ਉਹਨਾਂ ਨੇ ਵੀ ਇਹੀ ਗੱਲ ਕਹੀ ਆ ਕਿ ਨਵਜੋਤ ਸਿੰਘ ਸਿੱਧੂ ਆਉਣਗੇ ਤਾਂ ਸਵਾਗਤ ਹੈ, ਪਰ ਫੈਸਲਾ ਜਿਹੜਾ ਇਸ ਤੇ ਆਖਰੀ ਫੈਸਲਾ ਜਿਹੜਾ ਆ ਉਹ ਪਾਰਟੀ ਹਾਈਕਮਾਨ ਨੇ ਲੈਣਾ। ਪਾਰਟੀ ਹਾਈਕਮਾਨ ਕੌਣ ਹੈ? ਪਾਰਟੀ ਹਾਈਕਮਾਨ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ, ਉਹਨਾਂ ਨੇ ਤੈਅ ਕਰਨਾ ਵੀ ਨਵਜੋਤ ਸਿੰਘ ਸਿੱਧੂ ਨੇ ਆਉਣਾ ਕਿ ਨਹੀਂ ਆਉਣਾ, ਉਹਨੂੰ ਸੀਐਮ ਕੈਂਡੀਡੇਟ ਬਣਾਉਣਾ ਕਿ ਨਹੀਂ ਬਣਾਉਣਾ। ਗੱਲ ਕੇਜਰੀਵਾਲ ਦੇ ਗੇਂਦ ਜਿਹੜੀ ਆ ਕੇਜਰੀਵਾਲ ਦੇ ਪਾਲੇ ਦੇ ਵਿੱਚ ਹੈਗੀ ਆ, ਪਰ ਇਹ ਤਾਂ ਆਮ ਆਦਮੀ ਪਾਰਟੀ ਦੀ ਸਿਆਸਤ ਆ। ਆਮ ਆਦਮੀ ਪਾਰਟੀ ਲਗਾਤਾਰ ਮੂਵ ਬਣਾ ਰਹੀ ਆ, ਕਦੀ ਬਿਜਲੀ ਦੇ ਮੁੱਦੇ ਤੇ ਆ, ਕਦੀ ਹੋਰ ਮੁੱਦੇ, ਈਵਨ ਬਰਗਾੜੀ ਕਾਂਡ ਤੇ ਵੀ ਉਹ ਮੂਵ ਬਣਾ ਰਹੀ ਆ, ਫਿਰ ਇਹਦੇ ਵਾਲੇ ਕੁੰਵਰ ਵਿਜੇ ਪ੍ਰਤਾਪ ਸਿੰਘ ਵਾਲੇ ਮਸਲੇ ਤੇ ਵੀ ਉਹਨਾਂ ਨੇ ਗੱਲ ਚੁੱਕੀ ਆ, ਡਰੱਗਸ ਵਾਲੇ ਇਸ਼ੂ ਤੇ ਵੀ ਉਹਨਾਂ ਨੇ ਗੱਲ ਚੁੱਕੀ ਆ। ਸੋ ਭਗਵੰਤ ਮਾਨ ਲਗਾਤਾਰ ਇਸ ਮਸਲੇ ਤੇ ਸੂਬਾ ਸਰਕਾਰ ਨੂੰ ਘੇਰ ਰਹੇ ਨੇ, ਅਕਾਲੀ ਦਲ ਨੂੰ ਵੀ ਘੇਰ ਰਹੇ ਨੇ। ਹੁਣ ਆਮ ਆਦਮੀ ਪਾਰਟੀ ਇਹਦੇ ਵਿੱਚ ਜਿਹੜਾ ਨੁਕਸਾਨ ਆ ਉਹ ਅਕਾਲੀ ਦਲ ਦਾ ਕਰ ਰਹੀ ਹੈ ਜਾਂ ਕਾਂਗਰਸ ਦਾ ਕਰ ਰਹੀ ਹੈ ਤਾਂ ਸਮਾਂ ਦੱਸੂਗਾ। ਪਰ ਨਾਲ ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਪਾਰਟੀ ਗੱਠਜੋੜ ਕਰੂਗੀ, ਕਿਹਦੇ ਨਾਲ ਕਰੂਗੀ ਇਹਦੇ ਬਾਰੇ ਹਾਲੇ ਕੁਛ ਨਹੀਂ ਕਿਹਾ ਜਾ ਸਕਦਾ, ਪਰ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਕੋਈ ਗੱਠਜੋੜ ਹੋ ਜਾਵੇ। ਜੇ ਰਹੀ ਗੱਲ ਜਿਹੜੀ ਉਹ ਜਿਹੜਾ ਗੱਠਜੋੜ ਦੀ ਗੱਲਬਾਤ ਸੀਗੀ ਪਹਿਲਾਂ ਜਿਹੜੀ ਇਹਨਾਂ ਦੀ ਢੀਂਡਸਾ ਗਰੁੱਪ ਨਾਲ ਚੱਲੇ ਉਹ ਸਿਰੇ ਨਹੀਂ ਚੜ ਸਕੀ। ਇਹਨਾਂ ਨੇ ਕਿਹਾ ਕੱਲ੍ਹ ਫਿਰ ਕਿਹਾ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਪਾਰਟੀ 'ਚ ਸ਼ਾਮਿਲ ਹੋ ਜਾਓ, ਪਰ ਉਹ ਤਾਂ ਹਾਲੇ ਉਹ ਉਹਨਾਂ ਦੇ ਵਿੱਚ ਜਿਹੜਾ ਅਕਾਲੀਆਂ ਦਾ ਕੋਰ ਗਰੁੱਪ ਹੈ, ਟਕਸਾਲੀ ਗਰੁੱਪ ਦੇ ਨਾਲ ਉਹਨਾਂ ਦੀ ਇੱਕ ਰਜ਼ਾਮੰਦੀ ਚੱਲ ਰਹੀ ਹੈ ਇਸ ਵੇਲੇ। ਹੋ ਸਕਦਾ ਦੋਨਾਂ ਪਾਰਟੀਆਂ ਦਾ, ਅਕਾਲੀ ਦਲ ਟਕਸਾਲੀ ਤੇ ਅਕਾਲੀ ਦਲ ਢੀਂਡਸਾ ਗਰੁੱਪ ਦਾ ਆਪਸ 'ਚ ਮਰਜਰ ਹੋ ਜਾਵੇ, ਕੋਈ ਇੱਕ ਨਵਾਂ ਗਰੁੱਪ ਖੜਾ ਹੋ ਜਾਵੇ ਅਕਾਲੀ ਦਲ ਦੇ ਕਿਸੇ ਨਾਂ ਹੇਠ। ਉਹਦੇ ਵਿੱਚ ਉਹ ਹੋ ਸਕਦਾ ਵੀ ਢੀਂਡਸਾ ਅਗਵਾਈ ਕਰੇ, ਰਣਜੀਤ ਸਿੰਘ ਬ੍ਰਹਮਪੁਰਾ ਅਗਵਾਈ ਕਰੇ ਜਾਂ ਇਹਨਾਂ 'ਚ ਕੋਈ ਹੋਰ, ਪਰ ਇੰਨਾ ਜ਼ਰੂਰ ਹੈ ਵੀ ਇਹ ਜੇ ਦੋਨੇ ਗਰੁੱਪ ਇਕੱਠੇ ਹੋ ਜਾਂਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਸਿਆਸਤ ਦੇ ਵਿੱਚ ਕੋਈ ਨਵਾਂ ਮੋੜ ਲਿਆ ਸਕਦੇ ਨੇ। ਤੇ ਹੋਰ ਜਿਹੜੇ ਨਾਰਾਜ਼ ਲੋਕ ਨੇ ਜੇ ਉਹ ਵੀ ਇਹਨਾਂ ਦੇ ਨਾਲ ਆ ਜਾਂਦੇ ਨੇ, ਇੱਕ ਸਾਂਝ ਭਿਆਲੀ ਵਾਲਾ ਕੋਈ ਇੱਕ ਕਾਰਡ ਚੱਲਦੇ ਤੇ ਪੰਜਾਬ ਦੇ ਵਿੱਚ ਇੱਕ ਨਵੇਂ ਸਮੀਕਰਨ ਨੂੰ ਅੰਜਾਮ ਦੇ ਸਕਦੇ। ਅਰੁਣਦੀਪ, ਗੱਲ ਇਹ ਹੈ ਕਿ ਸਿਆਸੀ ਸਮੀਕਰਨ ਕਿੰਨੀ ਤੇਜ਼ੀ ਨਾਲ ਬਦਲ ਰਹੇ ਨੇ ਉਹ ਵੀ ਦੇਖਣ ਵਾਲੀ ਗੱਲ ਹੈ। ਟਿਕਟਾਂ ਦੀ ਗੱਲ ਹੋ ਰਹੀ ਹੈ ਕਿਉਂਕਿ ਅਕਾਲੀ ਦਲ ਲਗਾਤਾਰ ਸੁਖਬੀਰ ਬਾਦਲ ਆਪਣੀ ਟਿਕਟਾਂ ਦਾ ਐਲਾਨ ਕਰ ਰਹੇ ਨੇ, ਪ੍ਰੈਸ਼ਰ ਕਿਤੇ ਨਾ ਕਿਤੇ ਕਾਂਗਰਸ ਤੇ ਹੈ ਤਾਂ ਸਹੀ। ਟਿਕਟਾਂ ਦੀ ਗੱਲ ਪਾਰਟੀ ਦੇ ਵਿੱਚ ਵੀ ਚੱਲਦੀ ਹੈ ਕਿ ਇਸ ਵਾਰ ਕਿਸ ਨੂੰ ਟਿਕਟ ਮਿਲੂਗੀ, ਕਿਉਂਕਿ ਪ੍ਰਸ਼ਾਂਤ ਕਿਸ਼ੋਰ, ਇਹ ਖਬਰਾਂ ਆ ਰਹੀਆਂ ਸੀ ਕਿ ਪ੍ਰਸ਼ਾਂਤ ਕਿਸ਼ੋਰ ਜਿਸ ਨੂੰ ਚਾਹੂੰਗੇ ਉਸ ਨੂੰ ਪਾਰਟੀ ਟਿਕਟ ਦਊਗੀ, ਪਰ ਕੈਪਟਨ ਸਾਹਿਬ ਦੇ ਆਫਿਸ ਤੋਂ ਕੱਲ੍ਹ ਇੱਕ ਪ੍ਰੈਸ ਨੋਟ ਜਾਰੀ ਹੋਇਆ, ਉਸ ਦੇ ਵਿੱਚ ਕਿਹਾ ਕਿ ਇਹ ਬਿਲਕੁਲ ਨਹੀਂ ਹੈ ਕਿ ਪ੍ਰਸ਼ਾਂਤ ਕਿਸ਼ੋਰ ਟਿਕਟ ਜਾਰੀ ਕਰੂੰਗੇ, ਇਹ ਤਾਂ ਪਾਰਟੀ ਦਾ ਫੈਸਲਾ ਹੈ ਜੋ ਪਾਰਟੀ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ ਉਸ ਦੇ ਹਿਸਾਬ ਨਾਲ ਜੋ MLAs ਕੰਮ ਕਰਦੇ ਨੇ ਜਾਂ ਜੋ ਵਰਕਰ ਕੰਮ ਕਰਦੇ ਨੇ ਉਹਨਾਂ ਦੀ ਲਿਸਟ ਬਣਾਈ ਜਾਂਦੀ ਹੈ, ਉਹਨਾਂ ਨੂੰ ਸ਼ਾਰਟ ਲਿਸਟ ਕੀਤਾ ਜਾਂਦਾ ਹੈ, ਫਿਰ ਇੱਕ ਮੀਟਿੰਗ ਹੁੰਦੀ ਹੈ, ਉਸ ਤੋਂ ਬਾਅਦ ਡਿਸਾਈਡ ਹੁੰਦਾ ਹੈ ਕਿ ਕਿਸ ਨੂੰ ਟਿਕਟ ਦੇਣੀ ਹੈ। ਬਿਲਕੁਲ, ਤੁਹਾਡੀ ਗੱਲ ਠੀਕ ਹੈ। ਇਹ ਅਸਲ ਦੇ ਵਿੱਚ ਕੇ ਬਾਵਾ ਨੇ ਜਿਹੜੇ ਸੀਨੀਅਰ ਕਾਂਗਰਸੀ ਲੀਡਰ ਨੇ ਲੁਧਿਆਣੇ ਤੋਂ, ਉਹਨਾਂ ਦੀ ਬੁੱਕ ਰਿਲੀਜ਼ ਸੀਗੀ ਲੁਧਿਆਣੇ ਦੇ, ਅਤੇ ਜਿਹਦੇ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਇਹ ਖੁਲਾਸੇ ਕੀਤੇ ਆ ਕਿ ਕਾਂਗਰਸ ਦੇ ਵਿੱਚ ਜਿਹੜਾ ਰਵਾਇਤੀ ਕਾਂਗਰਸ ਦਾ ਇੱਕ ਸਿਸਟਮ ਹੈ ਉਹ ਖਰਾਬ ਹੋ ਚੁੱਕਾ ਆ। ਹੁਣ ਪੰਜਾਬ ਦੇ ਵਿੱਚ ਜਦੋਂ ਜਿਹਨੂੰ ਪ੍ਰਸ਼ਾਂਤ ਕਿਸ਼ੋਰ ਚਾਹੁੰਦੇ ਨੇ ਉਹਨੂੰ ਟਿਕਟ ਮਿਲ ਜਾਂਦੀ, ਜਿਹਨੂੰ ਨਹੀਂ ਚਾਹੁੰਦੇ ਉਹਨੂੰ ਟਿਕਟ ਨਹੀਂ ਮਿਲਦੀ, ਅਤੇ ਪ੍ਰਸ਼ਾਂਤ ਕਿਸ਼ੋਰ ਦੀ ਟੀਮ ਨੂੰ ਖੁਸ਼ ਕਰਨ ਦੇ ਵਿੱਚ ਜਿਹੜੇ ਸਥਾਨਕ ਕਾਂਗਰਸੀ ਆਗੂ ਨੇ ਉਹਨਾਂ ਦਾ ਪੂਰਾ ਜ਼ੋਰ ਲੱਗਦਾ ਆ, ਅਤੇ ਉਸ ਆਧਾਰ 'ਤੇ ਫਿਰ ਡਿਸਾਈਡ ਹੁੰਦਾ ਟਿਕਟਾਂ ਦਾ। ਨਾਲ ਦੀ ਨਾਲ ਇਹਦਾ ਕੱਲ੍ਹ ਖੰਡਨ ਕਰਤਾ ਸੀ ਐਮ ਨੇ, ਉਹਨੇ ਕਿਹਾ ਵੀ ਪ੍ਰਸ਼ਾਂਤ ਕਿਸ਼ੋਰ ਜਿਹੜੇ ਮੇਰੇ ਸਲਾਹਕਾਰ ਨੇ, ਟਿਕਟਾਂ ਦਾ ਫੈਸਲਾ ਉਹ ਨਹੀਂ ਕਰਦੇ, ਟਿਕਟਾਂ ਦਾ ਫੈਸਲਾ ਅਸੀਂ ਲੋਕ ਕਰਦੇ ਹਾਂ। ਪਹਿਲਾਂ ਜਿਹੜਾ ਕਾਂਗਰਸ ਦਾ ਆਲ ਇੰਡੀਆ ਕਾਂਗਰਸ ਕਮੇਟੀ ਜਿਹੜੀ ਆ ਉਹ ਸਥਾਨਕ ਪੱਧਰ 'ਤੇ ਸਟੇਟ ਪੱਧਰ 'ਤੇ ਇੱਕ ਕਮੇਟੀ ਦਾ ਗਠਨ ਕਰਦੀ ਹੈ, ਕਮੇਟੀ ਦੇ ਵਿੱਚ ਉਹ ਸਾਰਾ ਕੁਛ ਵਿਚਾਰਿਆ ਜਾਂਦਾ, ਫਿਰ ਉੱਪਰ ਜਾਂਦੀ ਆ, ਫਿਰ ਉੱਪਰ ਚਰਚਾ ਹੁੰਦੀ ਹੈ, ਉੱਥੇ ਸਾਰਾ ਕੁਛ ਮੁੜ ਕੇ ਫਾਈਨਲਾਈਜ਼ ਹੁੰਦਾ, ਅਤੇ ਆਲ ਇੰਡੀਆ ਕਾਂਗਰਸ ਕਮੇਟੀ ਹੀ ਇਹ ਜਿਹੜੀ ਸੂਚੀ ਜਾਰੀ ਕਰਦੀ ਹੈ।
ਤੇ ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਰੋਲ ਹੈ ਬਹੁਤ ਸੀਮਿਤ ਆ, ਇਹਨੂੰ ਬਹੁਤ ਜ਼ਿਆਦਾ ਵਧਾ ਚੜਾ ਕੇ ਨਹੀਂ ਪੇਸ਼ ਕੀਤਾ ਜਾਣਾ ਚਾਹੀਦਾ। ਤੇ ਇਸ ਫੰਕਸ਼ਨ ਦੇ ਵਿੱਚ ਸ਼ਮਸ਼ੀਰ ਸਿੰਘ ਦੁੱਲੋ ਵੀ ਆਏ ਸੀਗੇ, ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਨਾਲ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਨਿੱਜੀ ਖੁੰਦਕਾਂ ਚੱਲਦੀਆਂ ਨੇ, ਜਿਵੇਂ ਪ੍ਰਤਾਪ ਸਿੰਘ ਬਾਜਵਾ ਦੀ ਨਿੱਜੀ ਖੁੰਦਕ ਚੱਲਦੀ ਹੈ, ਉਹ ਵੀ ਕੱਢ ਰਹੇ ਨੇ, ਉਹਨਾਂ ਨੇ ਵੀ ਆਪਣੀ ਖੁੰਦਕ ਕੱਢੀ ਆ। ਸੋ ਇਹਨੂੰ ਬਹੁਤਾ ਸਿਆਸੀ ਤੂਲ ਨਹੀਂ ਮਿਲਿਆ, ਹਾਲਾਂਕਿ ਮਾੜਾ ਮੀਡੀਆ ਦੇ ਇੱਕ ਸੈਕਸ਼ਨ ਨੇ ਇਹਨੂੰ ਚੁੱਕਿਆ ਜ਼ਰੂਰ ਆ, ਪਰ ਏਡਾ ਕੋਈ ਵੱਡਾ ਮੁੱਦਾ ਨਹੀਂ ਬਣ ਸਕੀ। ਪਰ ਅਰੁਣਦੀਪ, ਗੱਲ ਹੈ ਕਿ ਜੋ ਵੀ ਖਬਰਾਂ ਆ ਰਹੀਆਂ ਨੇ ਉਸ ਤੋਂ ਬਾਅਦ ਲੱਗਦਾ ਹੈ ਕਿ 2022 ਦੀਆਂ ਜੋ ਚੋਣਾਂ ਨੇ ਸਿਆਸੀ ਤਸਵੀਰ ਕੁਝ ਕਲੀਅਰ ਨਹੀਂ ਹੋ ਪਾ ਰਹੀ ਕਿ ਇਸ ਵਾਰ ਵੋਟਰ ਕਿੱਧਰ ਜਾਣਗੇ, ਕਿਹਦੇ ਹੱਕ ਦੇ ਵਿੱਚ ਆਪਣਾ ਫਤਵਾ ਸੁਣਾਉਣਗੇ, ਕਿਉਂਕਿ ਮੁੱਦੇ ਬਹੁਤ ਸਾਰੇ ਨੇ, ਲੋਕਾਂ ਦੇ ਵਿੱਚ ਨਾਰਾਜ਼ਗੀ ਵੀ ਹੈ ਬੇਅਦਬੀ ਮਾਮਲੇ ਨੂੰ ਲੈ ਕੇ। ਸੁਖਬੀਰ ਬਾਦਲ ਦਾ ਜੋ ਅਕਾਲੀ ਦਲ ਹੈ ਉਹ ਪਹਿਲਾਂ ਹੀ ਬੈਕਫੁੱਟ 'ਤੇ ਚੱਲ ਰਿਹਾ ਹੈ, ਹੁਣ ਖੇਤੀ ਕਰਨ ਉਹਨਾਂ ਦੇ ਮਾਮਲੇ 'ਤੇ ਲੈ ਕੇ ਵੀ ਉਹਨਾਂ ਨੇ ਤਾਬੂਤ ਦੇ ਵਿੱਚ ਆਖਰੀ ਕਿੱਲ ਠੋਕਣ ਦਾ ਇੱਕ ਤਰੀਕੇ ਨਾਲ ਕੰਮ ਕੀਤਾ ਹੈ। ਕੈਪਟਨ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਨਸ਼ਾ 4 ਹਫ਼ਤਿਆਂ 'ਚ ਖਤਮ ਕਰ ਦਾਂਗੇ, ਉਹ ਤੋਂ ਉਹਨਾਂ ਨੇ ਇਹ ਵੀ ਕਹਿਤਾ ਕਿ ਮੈਂ ਤਾਂ ਸਿਰਫ ਉਹਨੂੰ ਹਟਾਉਣ ਦੀ ਗੱਲ ਕੀਤੀ ਸੀ, ਜੜ੍ਹ ਤੋਂ ਖਤਮ ਕਰਨ ਦੀ ਤਾਂ ਮੈਂ ਗੱਲ ਹੀ ਨਹੀਂ ਕੀਤੀ ਸੀ। ਉਹ ਕਹਿੰਦੇ ਕਿ ਮੈਂ ਤਾਂ ਇਹ ਕਸਮ ਖਾਈ ਨਹੀਂ ਸੀ, ਇਹ ਤਾਂ ਮੀਡੀਆ ਨੇ ਆਪਣੇ ਵੱਲੋਂ ਹੀ ਗੱਲ ਬਣਾ ਲਈ ਕਿ ਮੈਂ ਕਸਮ ਖਾਈ ਸੀ। ਸੋ ਨੀਲਮ, ਗੱਲ ਪਤਾ ਕੀ ਆ, ਜਿਹੜਾ ਸਿਆਸੀ ਲੋਕਾਂ ਦਾ ਦੀਨ ਅਮਾਨ ਨਹੀਂ ਹੈਗਾ, ਇਹਨੂੰ ਸਾਨੂੰ ਸਮਝ ਲੈਣਾ ਚਾਹੀਦਾ ਵੀ ਇਹ ਇਹਨਾਂ ਨੂੰ ਗੰਗਾ ਗਏ ਗੰਗਾ ਦਾਸ, ਜਮਨਾ ਗਏ ਜਮਨਾ ਦਾਸ, ਮਤਲਬ ਜਿੱਦਾਂ ਦਾ ਮੂੰਹ ਦੇਖਿਆ ਉਦਾਂ ਦੀ ਇਹਨਾਂ ਨੇ ਚਪੇੜ ਮਾਰ ਦੇਣੀ ਹੈ, ਜਿੱਦਾਂ ਸੁਖਬੀਰ ਬਾਦਲ ਨੇ ਕੀਤਾ। ਮਤਲਬ ਜਲੰਧਰ ਆਏ ਦਲਿਤ ਦਲਿਤ ਭਾਈਚਾਰੇ ਤੋਂ ਉਪ ਮੁੱਖ ਮੰਤਰੀ ਹੋਊਗਾ, ਅੰਬੇਦਕਰ ਯੂਨੀਵਰਸਿਟੀ ਬਣੂਗੀ, ਲਾਲੀਪੋਪ ਦੇ ਕੇ ਬਣੂਗਾ ਨਹੀਂ ਬਣੂਗਾ ਉਹ ਬਾਅਦ ਦੀਆਂ ਗੱਲਾਂ, ਐਲਾਨ ਤਾਂ ਕਰਤਾ। ਉਹਦੇ ਨਾਲ ਹੋ ਸਕਦਾ ਵੀ ਇੱਕ ਪਰਟੀਕੁਲਰ ਸੈਕਸ਼ਨ ਦੇ ਵਿੱਚੋਂ ਥੋੜੇ ਜਿਹੇ ਵੋਟਰ ਇਸ ਗੱਲ ਨਾਲ ਜੁੜ ਜਾਣ, ਭਰੋਸਾ ਉਹਨਾਂ ਨੂੰ ਮਿਲ ਜਾਏ, ਪਰ ਇਹਦਾ ਵੱਡੇ ਕੈਨਵਸ ਤੇ ਕੋਈ ਫਾਇਦਾ ਮਿਲੂਗਾ ਨਹੀਂ ਮਿਲੂਗਾ ਇਹ ਬਾਅਦ ਦੀ ਗੱਲ ਹੈ। ਸੋ ਸਿਆਸੀ ਲੋਕਾਂ ਦਾ ਇਹ ਓਵਰਆਲ ਹੀ ਹਾਲ ਇਹ ਆ, ਅਕਾਲੀਆਂ ਦਾ ਵੀ ਆ, ਕਾਂਗਰਸੀਆਂ ਦਾ ਵੀ ਆ, ਆਮ ਆਦਮੀ ਪਾਰਟੀ ਦਾ ਵੀ, ਬਸਪਈਆਂ ਦਾ ਵੀ, ਕਾਮਰੇਡਾਂ ਦਾ ਵੀ, ਪੂਰੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਸਿਰਫ ਪੰਜਾਬ ਦੀ ਗੱਲ ਨਹੀਂ, ਹਰ ਇੱਕ ਸੂਬੇ ਦੀ ਤਾਂ ਕਹਿ ਸਕਦੇ, ਪੂਰੇ ਦੇਸ਼ ਦਾ ਹੀ ਇਹ ਹਾਲ ਹੈ, ਹਰ ਕੋਈ ਆਪਣਾ ਫਾਇਦਾ ਲੋਕ ਆਪਣੀ ਡਫਲੀ ਆਪਣਾ ਰਾਗ ਵਜਾਉਂਦੇ ਆ ਤੇ ਲੋਕ ਉਸ ਡਫਲੀ ਰਾਗ ਦਾ ਲੁਤਫ ਲੈਣ ਚਲੇ ਜਾਂਦੇ ਆ। ਪਰ ਇਸ ਵਾਰ ਪੰਜਾਬ ਦੇ ਵਿੱਚ ਤਾਂ ਕਹਿ ਸਕਦੇ ਹਾਂ ਕਿ ਇਲੈਕਸ਼ਨ ਜੋ ਹੋਊਗਾ ਬਹੁਤ ਇੰਟਰਸਟਿੰਗ ਹੋਵੇਗਾ, ਤਾਂ ਰਿਜ਼ਲਟ ਉਸ ਤੋਂ ਵੀ ਜ਼ਿਆਦਾ ਇੰਟਰਸਟਿੰਗ ਹੋਣ ਦੀ ਉਮੀਦ ਹੈ। ਬਿਲਕੁਲ, ਤਸਵੀਰ ਕਲੀਅਰ ਇਸ ਕਰਕੇ ਨਹੀਂ ਹੋ ਰਹੀ ਪੰਜਾਬ ਦੇ ਵਿੱਚ ਕਿ ਪੰਜਾਬ ਦੇ ਵਿੱਚ ਇਸ ਵੇਲੇ ਕਿਸਾਨ ਅੰਦੋਲਨ ਦੇ ਮੂਡ ਦੇ ਵਿੱਚ ਹੈ, ਕਿਸਾਨੀ ਬੈਕਗ੍ਰਾਉਂਡ ਪੂਰੀ ਤਰ੍ਹਾਂ ਪੂਰਾ ਪੰਜਾਬੀ ਐਜੂਟੇਸ਼ਨ ਦੇ ਮੂਡ ਦੇ ਵਿੱਚ ਹੈ ਤੇ ਹਾਲੇ ਉਸ ਮੂਡ ਨੂੰ ਵੀ ਸਿਆਸੀ ਪਾਰਟੀਆਂ ਭਾਂਪ ਰਹੀਆਂ ਨੇ। ਜ਼ਿਆਦਾ ਤਿਆਰੀ ਇਸ ਵੇਲੇ ਅਗਰੈਸਿਵਲੀ ਜਿਹੜੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਅਗਰੈਸਿਵਲੀ ਜਿਸ ਪਾਰਟੀ ਵੱਲੋਂ ਹੱਥ ਪੈਰ ਮਾਰੇ ਜਾ ਰਹੇ ਉਹ ਅਕਾਲੀ ਦਲ ਵੱਲੋਂ ਹੱਥ ਮਾਰੇ ਜਾ ਰਹੇ। ਆਮ ਆਦਮੀ ਪਾਰਟੀ ਵੀ ਹਾਲ ਫਿਲਹਾਲ ਬਿਆਨਾਂ ਤੱਕ ਸੀਮਤ ਹੈ, ਕੋਈ ਐਕਸ਼ਨ ਮੋਡ 'ਚ ਨਹੀਂ ਆਏ। ਉਹ ਜਿਹੜੇ ਨਵਜੋਤ ਸਿੰਘ ਸਿੱਧੂ ਆ ਉਹ ਵੀ ਥੋੜ੍ਹਾ ਜਿਹਾ ਪਰ ਧੋਲ ਰਹੇ ਨੇ, ਪਰ ਹਾਲੇ ਕੋਈ ਮਤਲਬ ਇਹਨੂੰ ਕਹਿ ਰਹੇ। ਅਤੇ ਦੂਜੇ ਪਾਸੇ ਟਕਸਾਲੀਆਂ ਅਤੇ ਡੈਮੋਕਰੇਟਿਕ ਅਕਾਲੀ ਦਲ ਵਾਲੇ ਵੀ ਥੋੜ੍ਹਾ ਜਿਹਾ ਆਪਸ 'ਚ ਗੁਣਾ ਤਕਸੀਮ ਉਹਨਾਂ 'ਤੇ ਚੱਲ ਰਹੇ ਨੇ। ਹਾਲੇ ਕਈ ਜੋੜ ਤੋੜ ਹੋਣੇ, ਕਈ ਟੁੱਟਣੇ, ਕਈ ਗੱਠਜੋੜ ਬਣਨੇ, ਕੋਈ ਤੀਜਾ ਫਰੰਟ ਬਣ ਜਾਣਾ, ਕੋਈ ਚੌਥਾ ਫਰੰਟ ਬਣ ਜਾਣਾ, ਕੋਈ ਨਾਰਾਜ਼ਗੀਆਂ ਦੂਰ ਹੋ ਜਾਣੀਆਂ, ਕਈਆਂ ਦੀਆਂ ਨਾਰਾਜ਼ਗੀਆਂ ਵੱਧ ਜਾਣੀਆਂ, ਇਹੀ ਸਿਆਸਤ ਹੈ। ਬਿਲਕੁਲ ਇਹੀ ਸਿਆਸਤ ਹੈ, ਅਤੇ ਸਿਆਸਤ ਦੇ ਨਵੇਂ ਰੰਗ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਜ਼ਰੂਰ ਮਿਲੂਗੇ। ਕਰੋਨਾ ਦੀ ਗੱਲ ਕਰ ਲੈਂਦੇ ਹਾਂ ਅਰੁਣ ਦੀ, ਮਾਮਲੇ ਲਗਾਤਾਰ ਵੱਧ ਰਹੇ ਹਨ, ਪਿਛਲੇ ਦਿਨ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਕਿ ਕਿਸ ਤਰੀਕੇ ਨਾਲ ਮਾਮਲੇ ਵੱਧ ਰਹੇ ਨੇ, ਅੱਜ ਉਸ ਦੇ ਵਿੱਚ ਫਿਰ ਇਜ਼ਾਫਾ ਹੋਇਆ ਹੈ। ਕਰੋਨਾ ਕਰਕੇ ਜੋ ਮੌਤਾਂ ਦਾ ਆਂਕੜਾ ਹੈ ਉਹ ਵੀ ਵਧਿਆ ਹੈ। ਮੁੰਬਈ ਦੇ ਵਿੱਚ ਲੋਕਡਾਊਨ ਲੱਗ ਚੁੱਕਾ ਹੈ, 8 ਵਜੇ ਤੋਂ ਬਾਅਦ ਧਾਰਾ 144 ਲਾਗੂ ਹੈ, 10ਵੀਂ ਦੇ ਇਗਜ਼ਾਮਸ ਰੱਦ ਕਰ ਦਿੱਤੇ ਗਏ ਨੇ, 12ਵੀਂ CBSE ਦੇ ਇਗਜ਼ਾਮ ਮੁਲਤਵੀ ਕਰ ਦਿੱਤੇ ਗਏ ਨੇ। ਸੋ ਦੂਜੇ ਪਾਸੇ ਕੁੰਭ ਚੱਲ ਰਿਹਾ ਹੈ, ਕੁੰਭ ਦੇ ਵਿੱਚ ਵੀ ਹਾਲਾਂਕਿ ਵਿਵਾਦਾਂ ਦੇ ਘੇਰੇ 'ਚ ਸੀਗਾ, ਕਿਉਂਕਿ ਪਿਛਲੇ ਸਾਲ ਇਹਨਾਂ ਦਿਨਾਂ ਵਿੱਚ ਹੀ ਮਰਕਜ਼ ਜਦੋਂ ਹੋਇਆ ਸੀ ਤਾਂ ਮੀਡੀਆ ਨੇ ਇਸ ਤਰੀਕੇ ਨਾਲ ਦਿਖਾਇਆ ਸੀ, ਹਾਲਾਂਕਿ ਉੱਥੇ ਸਿਰਫ 2000 ਲੋਕ ਸੀਗੇ। ਅਤੇ ਅੱਜ ਇਸ ਜੋ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਜੋ ਨਵੇਂ ਨਵੇਂ ਬਣੇ ਨੇ ਉਹ ਫਿਰ ਬਿਆਨਾਂ ਦੇ ਵਿੱਚ ਆ ਗਏ। ਉਹ ਕਹਿੰਦੇ ਨੇ ਕਿ ਇਲਾਹਾਬਾਦ ਦੇ ਵਿੱਚ ਜੋ ਕਰੋਨਾ ਨਹੀਂ ਫੈਲੇਗਾ ਉਸਦਾ ਕਾਰਨ ਹੈ ਕਿ ਗੰਗਾ ਮਈਆ ਸਾਹਿਬ ਦੀ ਰੱਖਿਆ ਕਰੂੰਗੀ। ਸੋ ਕਿਵੇਂ ਦੇਖਦੇ ਹੋ ਇਸ ਪੂਰੇ? ਨੀਲਮ, ਸਾਡੇ ਮੁਲਕ ਦੇ ਵਿੱਚ ਕਰੋਨਾ ਦੇ ਹਾਲਾਤ ਜਿਹੜੇ ਨੇ ਵਰਸਟ ਹੁੰਦੇ ਜਾ ਰਹੇ ਨੇ, ਬਹੁਤ ਖਰਾਬ ਹੁੰਦੇ ਜਾਂਦੇ ਨੇ। ਕੱਲ ਵੀ ਆਪਾਂ ਗੱਲ ਕੀਤੀ ਸੀ ਵੀ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਗੱਡੀਆਂ ਭਰ ਭਰ ਆਪਣੇ ਸੂਬਿਆਂ ਨੂੰ ਜਾਣੇ ਸ਼ੁਰੂ ਹੋ ਗਏ ਨੇ, ਬਿਹਾਰ ਯੂਪੀ ਨੂੰ ਉਹਨਾਂ ਨੇ ਆਪਣੀ ਹਿਜਰਤ ਸ਼ੁਰੂ ਕਰ ਦਿੱਤੀ ਆ। ਉਦੋਂ ਹੀ ਇਹ ਮਤਲਬ ਜਿਹੜੇ ਹਾਲਾਤ ਮੁੰਬਈ ਜਾਂ ਮਹਾਰਾਸ਼ਟਰ ਦੇ ਵਿੱਚ ਖਰਾਬ ਨੇ, ਗੁਜਰਾਤ ਦੀਆਂ ਵੀਡੀਓਜ਼ ਆ ਰਹੀਆਂ ਨੇ, ਉੱਥੇ ਹਾਲਾਤ ਹੋਰ ਵੀ ਖਰਾਬ ਨੇ। ਪਰ ਕੱਲ੍ਹ ਮਹਾਰਾਸ਼ਟਰ ਸਰਕਾਰ ਨੇ ਫੈਸਲਾ ਲੈ ਲਿਆ ਵੀ ਅਸੀਂ 15 ਦਿਨ ਲਈ ਮਹਾਰਾਸ਼ਟਰ 'ਚ ਮੁਕੰਮਲ ਰੂਪ 'ਚ ਕਰਫਿਊ ਲਗਾ ਰਹੇ ਹਾਂ। ਕਰਫਿਊ ਦਾ ਮਤਲਬ ਹੈ ਪੂਰੀ ਤਰ੍ਹਾਂ ਮੁਕੰਮਲ, ਜ਼ਰੂਰੀ ਸੇਵਾਵਾਂ ਹੋਣਗੀਆਂ, ਬਾਕੀ ਨਹੀਂ ਹੋਊਗਾ।
ਇਹਦੀ ਮੱਦੇਨਜ਼ਰ ਪੰਜਾਬ ਦੇ ਵਿੱਚ ਵੀ ਇਹ ਕਿਆਸੇ ਲਾਏ ਜਾ ਰਹੇ ਨੇ ਵੀ ਪੰਜਾਬ ਦੇ ਵਿੱਚ ਬੁੱਧਵਾਰ ਨੂੰ ਜਿਹੜੀ ਕੋਰੋਨਾ ਨੂੰ ਲੈ ਕੇ ਇੱਕ ਰਿਵਿਊ ਮੀਟਿੰਗ ਹੋਣੀ ਆ ਪੰਜਾਬ ਸਰਕਾਰ ਨੂੰ ਹੁਣ ਫਿਰ ਸਿਫਾਰਿਸ਼ ਕੀਤੀ ਗਈ ਹੈ ਜਿਵੇਂ ਕੱਲ 3000 ਤੋਂ ਵੱਧ ਮਾਮਲੇ ਆਏ 58 ਦੇ ਲਗਭਗ ਮੌਤਾਂ ਹੋ ਗਈਆਂ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੀਕਐਂਡ ਲਾਕਡਾਊਨ ਦੀਆਂ ਪੂਰੀਆਂ ਪੂਰੀਆਂ ਸੰਭਾਵਨਾਵਾਂ ਬਣ ਗਈਆਂ ਨੇ ਪੰਜਾਬ 'ਚ ਵੀ ਇੱਦਾਂ ਹੀ ਦੇਸ਼ ਦੇ ਬਾਕੀ ਕਈ ਹੋਰ ਹਿੱਸਿਆਂ ਦੇ ਵਿੱਚ ਵੀ ਲਾਕਡਾਊਨ ਦੀਆਂ ਸੰਭਾਵਨਾਵਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿਹੜੀ ਅੱਜ ਮੀਟਿੰਗ ਕੀਤੀ ਆ ਉਹਦੇ ਵਿੱਚ ਜਾਂ ਨਿਰਮਲਾ ਸੀਤਾਰਮਨ ਨੇ ਜਿਹੜੇ ਇਹਦੇ ਵਿੱਚ ਸੰਕੇਤ ਦਿੱਤੇ ਆ ਵੀ ਅਸੀਂ ਪੂਰੇ ਮੁਲਕ 'ਚ ਇੱਕ ਮੁਕੰਮਲ ਲਾਕਡਾਊਨ ਨਹੀਂ ਕਰਾਂਗੇ ਪਰ ਅਸੀਂ ਇਹਨੂੰ ਖੇਤਰ ਵਾਈਜ਼ ਕਰ ਦਿਆਂਗੇ ਸੂਬਿਆਂ ਦੇ ਉੱਤੇ ਵੀ ਜ਼ਿੰਮੇਵਾਰੀ ਸੂਬਿਆਂ ਨੂੰ ਵੀ ਉਹਨਾਂ ਨੇ ਅਧਿਕਾਰ ਦਿੱਤੇ ਆ ਵੀ ਅਸੀਂ ਜਿਹੜੇ ਕੰਟੇਨਮੈਂਟ ਜ਼ੋਨ ਨੇ ਜਾਂ ਦੂਜੇ ਜ਼ੋਨ ਨੇ ਉਹਨਾਂ ਨੂੰ ਦੇਖ ਲਵਾਂਗੇ ਉਹਨਾਂ ਨੂੰ ਚਿੰਨਤ ਕਰਕੇ ਉੱਥੇ ਉੱਤੇ ਅਸੀਂ ਲਾਕਡਾਊਨ ਤਾਲਾਬੰਦੀ ਕਰਫਿਊ ਇਹ ਵਾਲੇ ਕਦਮ ਚੁੱਕਾਂਗੇ ਇਹ ਕੇਂਦਰ ਸਰਕਾਰ 2 ਲੱਖ ਦੇ ਲਗਭਗ ਅੱਜ ਕੇਸਿਸ ਆਏ ਆ 1,38,00,000 ਮਾਮਲੇ ਇਸ ਮੁਲਕ ਦੇ ਵਿੱਚ ਹੋ ਗਏ ਨੇ ਮਰਨ ਵਾਲਿਆਂ ਦੀ ਗਿਣਤੀ ਵੀ 1,76,000 ਦੇ ਲਗਭਗ ਹੋ ਗਈ ਆ ਅਤੇ ਦੂਜੇ ਪਾਸੇ ਸਾਡੇ ਕੁੰਭ ਵਰਗੇ ਮੇਲੇ ਵੀ ਚੱਲਣ ਡਏ ਜਿੱਥੇ ਲੱਖਾਂ ਲੋਕ ਜਾ ਰਹੇ ਨੇ ਸ਼ਰਧਾ ਦੇ ਨਾਮ ਹੇਠ ਆਸਥਾ ਦੇ ਨਾਮ 'ਤੇ ਗੱਲ ਸਮਝ ਆਉਂਦੀ ਹੈ ਲੋਕਾਂ ਦੀ ਸ਼ਰਧਾ ਹੋ ਸਕਦੀ ਹੈ ਪਰ ਜਿਹੜੇ ਇੱਕ ਸਟੇਟ ਚਲਾਉਣ ਵਾਲੇ ਸੂਬੇ ਚਲਾਉਣ ਵਾਲੇ ਲੋਕ ਨੇ ਚਾਹੇ ਪ੍ਰਸ਼ਾਸਨਿਕ ਅਧਿਕਾਰੀ ਨੇ ਚਾਹੇ ਪੋਲੀਟੀਕਲ ਲੋਕ ਨੇ ਉਹ ਜਦੋਂ ਅਜੀਬੋ ਗਰੀਬ ਬਿਆਨ ਦਿੰਦੇ ਨੇ ਤਾਂ ਬੜੀ ਹੈਰਾਨੀ ਹੁੰਦੀ ਆ ਕਿ ਇਹ ਕਿਹੋ ਜਿਹੀ ਇਹ ਬਕੜਵਾ ਕਰ ਰਹੇ ਨੇ ਪਰ ਇਹਦੇ ਨਾਲ ਦੀ ਨਾਲ ਕੋਰੋਨਾ ਵੈਕਸੀਨੇਸ਼ਨ ਨੂੰ ਲੈ ਕੇ ਵੀ ਇੱਕ ਕੱਲ੍ਹ ਸਰਕਾਰ ਨੇ ਫੈਸਲਾ ਲਿਆ ਵੀ ਦੁਨੀਆ ਭਰ ਦੀ ਕੋਈ ਵੀ ਵੈਕਸੀਨ ਜਿਹੜੀ ਭਾਰਤ ਦੇ ਵਿੱਚ ਅਸੀਂ ਉਹਨੂੰ ਇਜਾਜ਼ਤ ਦੇ ਰਹੇ ਹਾਂ ਉਹਨਾਂ ਨੇ ਕੱਲ੍ਹ ਐਲਾਨ ਕਰਤਾ ਚਾਹੇ ਉਹ ਫਾਈਜ਼ਰ ਦੀ ਆ ਚਾਹੇ ਜੌਨਸਨ ਦੀ ਆ ਚਾਹੇ ਐਮਰਜੈਂਸੀ ਯੂਜ਼ ਲਈ ਚਾਹੇ ਐਸਟ੍ਰਾਜੈਨਿਕਾ ਆ ਉਹਦੇ ਲਈ ਕਲੀਨਿਕਲ ਟ੍ਰਾਇਲਾਂ ਦੀ ਲੋੜ ਨਹੀਂ ਆ ਉਹ ਕਹਿੰਦੇ ਵੀ ਜਿਹੜੀਆਂ ਰੈਗੂਲੇਟਰੀ ਅਥਾਰਟੀਜ਼ ਨੇ ਉਹਨਾਂ ਮੁਲਕਾਂ ਦੀਆਂ ਚਾਹੇ ਇੰਗਲੈਂਡ ਦੀ ਰੈਗੂਲੇਟਰੀ ਅਥਾਰਟੀ ਆ ਅਮੈਰੀਕਾ ਦੀ ਰੈਗੂਲੈਰਿਟੀ ਅਥਾਰਟੀ ਆ ਜਪਾਨ ਦੀ ਆ ਜਿੱਥੋਂ ਵੀ ਜਿਹਨੂੰ ਚਾਹੇ UN ਵੱਲੋਂ ਜਿਹਨੂੰ ਮਾਨਤਾ ਮਿਲੀ ਆ ਉਹ ਵੈਕਸੀਨ ਭਾਰਤ ਦੇ ਵਿੱਚ ਲਾਈ ਜਾ ਸਕਦੀ ਆ ਹੁਣ ਇਹਦੇ ਆਪੋ ਆਪਣੇ ਅਰਥ ਕੱਢੇ ਜਾ ਰਹੇ ਵੀ ਸਰਕਾਰ ਇਹਦੇ ਨਾਲ ਖੁੱਲ ਤਾਂ ਦੇ ਰਹੀ ਆ ਪਰ ਇਹਦੇ ਨਾਲ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਕਰ ਰਹੀ ਆ ਇਹਨਾਂ ਦੀ ਸਕਸੈਸ ਰੇਟ ਇਹਨਾਂ ਦੇ ਸਾਈਡ ਇਫੈਕਟਸ ਜਿਵੇਂ ਐਸਟ੍ਰਾਜੈਨਿਕਾ ਦੇ ਆਪਾਂ ਯੂਰਪ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦੀਆਂ ਮੌਤਾਂ ਹੋਣ ਕਰਕੇ ਉਹਨੂੰ ਉੱਥੇ ਬੰਦ ਕਰ ਦਿੱਤਾ ਗਿਆ ਸੀ ਸੋ ਇਸ ਕਰਕੇ ਸਰਕਾਰ ਅੰਨੇਵਾਹ ਫੈਸਲੇ ਲਈ ਜਾ ਰਹੀ ਆ ਇਸ ਗੱਲ ਨੂੰ ਲੈ ਕੇ ਵੀ ਕਿੰਤੂ ਪਰੰਤੂ ਹੈਗਾ ਇਹਦੇ ਵਿੱਚ ਸਾਰੇ ਇਹਦੇ ਜਿਹੜੀ ਪਿਛਲੀ ਗੱਲ ਆ ਇਹ ਪੈਸੇ ਤਾਂ ਬਹੁਤ ਵੱਡਾ ਗਾ ਮਿਲਿਆ ਫਾਰਮਾਸਿਊਟੀਕਲ ਕੰਪਨੀਆਂ ਦਾ ਸਰਕਾਰਾਂ ਦਾ ਸਿਆਸਤਦਾਨਾਂ ਦਾ ਇੱਕ ਬਹੁਤ ਵੱਡਾ ਸਕੈਮ ਹੈ ਜਿਹੜਾ ਹੋ ਸਕਦਾ ਵੀ ਅੱਜ ਸਾਹਮਣੇ ਨਾ ਆਵੇ ਹੋ ਸਕਦਾ ਵੀ ਅੱਜ ਕਿਸੇ ਨੂੰ ਦਿਖਾਈ ਨਾ ਦੇ ਰਿਹਾ ਹੋਵੇ ਨਾ ਸਾਨੂੰ ਨਾ ਤੁਹਾਨੂੰ ਸਾਲ ਬਾਅਦ 2 ਸਾਲ ਬਾਅਦ 4 ਸਾਲ ਬਾਅਦ ਜਦੋਂ ਇਹ ਮਹਾਂਮਾਰੀ ਖਤਮ ਹੁੰਦੀ ਹੈ ਜਾਂ ਦਬਾ ਲਈ ਜਾਊਗੀ ਉਦੋਂ ਬੜੇ ਘਪਲੇ ਨਿਕਲਣਗੇ ਨਾ ਸਿਰਫ ਸਾਡੇ ਮੁਲਕ 'ਚ ਨਿਕਲਣਗੇ ਬਲਕਿ ਪੂਰੀ ਦੁਨੀਆ ਦੇ ਵਿੱਚ ਇੱਦਾਂ ਦੇ ਘਪਲੇ ਨਿਕਲਣਗੇ ਵੀ ਮਹਾਂਮਾਰੀ ਦੇ ਨਾਂ ਹੇਠ ਕਿਹਨਾਂ ਲੋਕਾਂ ਨੇ ਮਨੁੱਖਤਾ ਦੀ ਲੁੱਟ ਕੀਤੀ ਹੈ ਬਿਲਕੁਲ ਸਹੀ ਗੱਲ ਹੈ ਪਰ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਸਾਡੇ ਜੋ ਸਿਆਸੀ ਆਗੂ ਨੇ ਉਹ ਕਿੰਨੇ ਕੁ ਜ਼ਿਆਦਾ ਗੰਭੀਰ ਨੇ ਇਸ ਮਹਾਂਮਾਰੀ ਨੂੰ ਲੈ ਕੇ ਲੋਕਾਂ ਦੀ ਸਿਹਤ ਨੂੰ ਲੈ ਕੇ ਕਿਉਂਕਿ ਲੋਕਾਂ ਨੂੰ ਇੱਕ ਸਿਹਤਮੰਦ ਜ਼ਿੰਦਗੀ ਜੀਣ ਦਾ ਪੂਰਾ ਹੱਕ ਹੈ ਉਹਨਾਂ ਨੇ ਵੋਟ ਦੇ ਕੇ ਤੁਹਾਨੂੰ ਉਸ ਕੁਰਸੀ ਤੱਕ ਪਹੁੰਚਾਇਆ ਹੈ ਸੋ ਦੇਖਦੇ ਹਾਂ ਅੱਗੇ ਕੀ ਡਿਸੀਜਨਸ ਨੇ ਜੋ ਲਏ ਜਾਂਦੇ ਨੇ ਸੂਬਿਆਂ ਵੱਲੋਂ ਜਾਂ ਪੰਜਾਬ ਕੀ ਡਿਸੀਜਨ ਲੈਂਦਾ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਪਰ ਸਭ ਤੋਂ ਵੱਡੀ ਗੱਲ ਹੈ ਕਿ ਰੋਜ਼ਗਾਰ ਥੋੜ੍ਹਾ ਜਿਹਾ ਪਟਰੀ 'ਤੇ ਆਇਆ ਸੀ ਲੋਕਾਂ ਨੂੰ ਥੋੜ੍ਹਾ ਜਿਹਾ ਆਰਾਮ ਮਿਲਿਆ ਸੀ ਕਿ ਚਲੋ ਦਾਲ ਰੋਟੀ ਤਾਂ ਉਹਨਾਂ ਦੀ ਚੱਲਣੀ ਸ਼ੁਰੂ ਹੋਈ ਹੈ ਆਪਾਂ ਮਤਲਬ ਪੰਜਾਬ ਦੇ ਆਪਾਂ ਮਹਾਰਾਸ਼ਟਰ ਦੀ ਗੱਲ ਕੀਤੀ ਪੰਜਾਬ ਦੇ ਵਿੱਚੋਂ ਵੀ ਪ੍ਰਵਾਸੀ ਮਜ਼ਦੂਰਾਂ ਦੀ ਹਿਜਰਤ ਹੋਣੀ ਸ਼ੁਰੂ ਹੋ ਗਈ ਹੈ ਹਾਲਾਂਕਿ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚ ਪਿਛਲੀ ਵਾਰ ਉਨੀਆਂ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪਿਆ ਪਰ ਪੰਜਾਬ ਦੇ ਵਿੱਚੋਂ ਵੀ ਰੇਲ ਗੱਡੀਆਂ ਭਰ ਕੇ ਜਾ ਰਹੀਆਂ ਨੇ ਤੇ ਜਿਹਦੇ ਕਰਕੇ ਇਸ ਹਾੜੀ ਤੇ ਸਾਉਣੀ ਦੇ ਸੀਜ਼ਨ ਦੇ ਲਈ ਇੱਕ ਕਿਸਾਨੀ ਲਈ ਇੱਕ ਵੱਖਰੇ ਤਰ੍ਹਾਂ ਦਾ ਸੰਕਟ ਖੜਾ ਹੋ ਰਿਹਾ ਆ ਇੰਡਸਟਰੀਅਲ ਸੈਕਟਰ ਦੇ ਲਈ ਇੱਕ ਆਪਣੇ ਤਰ੍ਹਾਂ ਦੀਆਂ ਮੁਸ਼ਕਲਾਂ ਖੜੀਆਂ ਹੋ ਰਹੀਆਂ ਨੇ ਲੁਧਿਆਣੇ ਦਾ ਆਇਆ ਸੀ ਕਿ ਸਾਈਕਲ ਇੰਡਸਟਰੀ ਜੋ ਕੰਮ ਕਰਦੀ ਹੈ ਲੇਬਰ ਉਹਨਾਂ ਨੂੰ ਉਹ ਨਹੀਂ ਮਿਲ ਰਹੀ ਕੰਸਟਰਕਸ਼ਨ ਦੇ ਕੰਮਾਂ ਦੇ ਵਿੱਚ ਵੀ ਕਿੱਲਤ ਆ ਰਹੀ ਦਿੱਕਤ ਆ ਰਹੀ ਆ ਨਾਲ ਦੀ ਨਾਲ ਜਿਹੜੇ ਸਕੂਲਾਂ ਦੇ ਬੱਚੇ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਘਰਾਂ ਦੇ ਵਿੱਚ ਬੈਠੇ ਨੇ ਆਨਲਾਈਨ ਪੜ੍ਹਾਈਆਂ ਕਰ ਰਹੇ ਨੇ ਉਹ ਉਹਦੀਆਂ ਇੱਕ ਆਪਣੇ ਤਰ੍ਹਾਂ ਦੀਆਂ ਕੰਪਲੀਕੇਸ਼ਨਸ ਚੱਲ ਰਹੀਆਂ ਨੇ ਸੋ ਕੁੱਲ ਮਿਲਾ ਕੇ ਮਹਾਂਮਾਰੀ ਨੇ ਜ਼ਿੰਦਗੀ ਜਿਹੜੀ ਆ ਪੂਰੀ ਤਰ੍ਹਾਂ ਅਸਤ ਵਿਅਸਤ ਕੀਤੀ ਹੋਈ ਹੈ ਬਿਲਕੁਲ ਪਰ ਫਿਲਹਾਲ ਅਸੀਂ ਇਹੀ ਕਹਾਂਗੇ ਕਿ ਇਸ ਮਹਾਂਮਾਰੀ ਤੋਂ ਜਿੰਨਾ ਕੁ ਹੋ ਸਕਦਾ ਆਪਣਾ ਬਚਾਵ ਰੱਖੋ
ਜੋ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਉਹ ਤੁਹਾਡੀ ਸਿਹਤ ਦੀ ਭਲਾਈ ਲਈ ਹੈ, ਤੁਹਾਡੇ ਆਪਣਿਆਂ ਦੀ ਸਿਹਤ ਦੀ ਭਲਾਈ ਲਈ ਹੈ। ਸੋ ਪਲੀਜ਼ ਉਹਨਾਂ ਨੂੰ ਅਣਗੌਲਿਆ ਨਾ ਕਰੋ, ਉਹਨਾਂ ਨੂੰ ਫੋਲੋ ਕਰੋ, ਮਾਸਕ ਪਾਓ, ਹੱਥ ਸੈਨੀਟਾਈਜ਼ਰ ਨਾਲ ਜੇ ਤੁਸੀਂ ਨਹੀਂ ਸੈਨੀਟਾਈਜ਼ ਕਰਨਾ ਚਾਹੁੰਦੇ, ਰੈਗੂਲਰ ਸਾਬਣ ਦੇ ਨਾਲ ਹੈਂਡ ਵਾਸ਼ ਦੇ ਨਾਲ ਆਪਣੇ ਹੱਥ ਧੋ ਸਕਦੇ ਹੋ, ਘਰ ਦੇ ਵਿੱਚ ਜਦੋਂ ਵੀ ਆਉਣਾ ਹੈ ਆਪਣੇ ਹੱਥ ਪੈਰ ਚੰਗੀ ਤਰ੍ਹਾਂ ਧੋ ਸਕਦੇ ਹੋ। ਬੱਚਿਆਂ ਦੇ ਕੋਲ ਜਾਣ ਤੋਂ ਪਹਿਲਾਂ ਖਾਸ ਇਹਨਾਂ ਗੱਲਾਂ ਦਾ ख्याल रखो, अपना भी ख्याल रखो, अपने नज़दीकियों का भी ख्याल रखो। सो जेकर तुसी साडी खबरों उत्ते अपना फीडबैक देना चाहते हो, अपनी राय देना चाहते हो, तो फिर कमेंट सैक्शन दे विच कमेंट करके सानू जरूर दसो, पर यूट्यूब ते साडा चैनल सबसक्राइब करना ना भूलो। धन्यवाद।